महादेव के लिए दरअसल महान बनने के लिए सब तो बड़ी चीज है परमात्मा का नाम, जो बड़ा अपर अपार है। दुनिया के खजाने मुक सकते ने, कट सकते ने, गवाच सकते ने, खोए जा सकते ने, पर जो परमात्मा का नाम है ना, यह खोया नहीं जा सकता, यह कट नहीं सकता, यह गवाच नहीं सकता। वाहेगुरु जी के नाम जिहड़ा एक खजाना है, खजाने दर्ज के उत्थे बेअंती दातां पईआं होईआं नौ निध अमृत प्रभ का नाम। साहब कहिंदे परमात्मा का नाम नौ निधां का घर है, सर्व निधान में हर नाम निधान। सारियां खजानियां तो महान खजाना है परमात्मा का नाम, पर यह नाम जिहड़ा अपर अपार है, महान खजाना है, यह रब के भगतां के मन विच वसदा है। नाम है रहा है तो सारियां दे हिरदे अंदर, कोई हिरदा नाम तो बिना नहीं, पर हर मनुख नूं इस नाम का ज्ञान नहीं। हर मनुख के अंदर नाम है, हर मनुख नूं नाम का ज्ञान नहीं है। हर मनुख नाम दे नाल भरपूर है, पर हर मनुख नाम नाल टुट के ज्यादातर आपां देखदे दुखी हो रहे। साहिब जी कहिंदे वाहिगुरु जी का नाम अपर अपार है, खजाना है, पर यह भगतां दे हिरदे च वसे है, भगतां ने इहनूं लभ लिया। जन्म मरण मोह दुख साधु संग नसै, साधु का अर्थ है गुरु। जदों आप गुरु को आ जाने हैं, नाम नाल जुड़ते हैं, तो गुरु को आ के नाम नाल जुड़ के मनुख की जिंदगी के अंदरों मोह मिटदा है, दुख मिटदे ने, जमण मरण का कल कलेस खत्म हो जाता है। भाव जदों गुरु को आके अपन नाम नाल जुड़ते हैं। गुरु को आने का मकसद है परमात्मा नाल जुड़िए, वाहेगुरु नाल जुड़िए, प्रभु नाल जुड़िए। पर जो गुरु को आके भी आप इतने तक ही सीमित रहे कि महाराज जी 41 देना मांगा आ चीज दे दियो, यह लोड़ पूरी हो जाए, इन्हें पाठ करांगा, मंगना ये कोई शक नहीं गुरु को। और गुरबाणी की नहीं मंगना है तो परमात्मा को मंग लो। जे कितने परमात्मा नाल जुड़ गए, जिंदगी चो सारे दुख अपने आप मिट जाएंगे। जिन्ना चिर दुनिया तक रहेंगे सीमित दुख जुड़े रहेंगे साडे नाल। इस करके सतगुरु जी कहिंदे जदों गुरु कोल आके नाम नाल जुड़दे हाँ, साडी जिंदगी चो जम्मण मरण का दुख सदीवी तौर पर मिट जाता है। गुरुदेव जी ने बचन की सिमरत वेद पुराण पुकारन पोथिया, जिहड़े पुरानी सिमरतियां नूं शास्त्रां नूं वेदां नूं ग्रंथां नूं धर्म पुस्तकां नूं पढ़ते ने, जोर जोर की पुकारते ने, पढ़ना तो चंगी गल है, पर पढ़ के उहदे चों सिर्फ केवल कर्मकांडां दी गल करदे। गुरु साहिब जी ने एक अमृत बाणी च वचन किया है, सिमरत शास्त्र वेद पुन विचार दे तत्ते सार न जाणी, तत्ते सार न जाणी गुरु वाजों, तत्ते सार न जाणी तिही गुणी संसार परम सुखता सुतिया रहण में हन। सिमरतां शास्त्रां नूं पढ़दे ते हन, पर उहदे च नाम नाल प्रभु नाल नहीं जुड़दे। पढ़ के सिर्फ कर्मकांडां दे नाल, दिखावे दे कर्मां नाल बंदा जुड़ जांदा है। साहिब कहिंदे जिहड़े धर्म ग्रंथां नूं पढ़दे ने ते पढ़ के पुकार पुकार के कर्मकांडां दी गल करदे ने, नाम बिना सब कूड गाली होछियां। ये भाई परमात्मा दे नाम तो बिना सब कुछ कूड़ा ही है। तुसीं जिन्ना मर्जी कर्मकांड कर लो, तीर्थां ते पड़क लो, जे परमात्मा दे नाम नाल नहीं जुड़ोगे। सतगुरु जी ने एक बचन के पाठ पढ़े हो, और वेद विचार्यो निवल भेद गुण साधे, पंच जनास्यो संग ना छुटक्यो अदक अहम बुद्ध बद। दुखी हाँ असी हंकार करके, और कोई दुख नहीं, दुखी असी अपने अवगुणा करके। परमात्मा वालों कोई दुख नहीं किसी ने लगाया। धर्म ग्रंथ से पढ़ने से कि असी हंकार तो मुक्त होइए, असी अवगुणा तो मुक्त होइए, पर मनुख धर्म ग्रंथ पढ़ते अहंकार कर लग पाया कि मैं बहुत ज्ञानमान हाँ, मैं बड़ा पाठ करता। साहब जी कहते ने पाठ पढ़ो और वेद विचार्यो निवल प्यो अंगम साधे, पंच जना स्यो संग न छुटक्यो अदक अहम बुद्ध बाते, प्यारे इन विद मिलन ना चाहे। इन्हों विधिया के नाल रब नाल सांझ नहीं बननी। जे पढ़ पढ़ के अहंकार ही करना है, इन्हों विधिया नाल परमात्मा नाल सांझ नहीं बननी। सतगुरु जी कहते ने तुसी गुरु को आके गुरु के राही परमात्मा के प्यार जुड़ोगे तो दुख मिटणगे,
ਇੱਥੇ ਜ਼ਿਆਦਾਤਰ ਆਪਾਂ ਦੇਖਦੇ ਹੁੰਦਾ ਕੀ ਹੈ, ਮੋਹ ਪਾਦ ਅਹੰਕਾਰ ਸਰਪ ਰੁਨਿਆ। ਮਨੁੱਖ ਧਰਮ ਗ੍ਰੰਥ ਨੂੰ ਪੜ੍ਹਦਾ, ਧਰਮ ਸਥਾਨਾਂ ਤੇ ਜਾਂਦਾ, ਧਰਮ ਕਰਮ ਕਰਦਾ, ਉਹਦੇ ਅੰਦਰ ਹੰਕਾਰ ਪੈਦਾ ਹੋ ਜਾਂਦਾ। ਧਰਮ ਸਥਾਨਾਂ ਤੇ ਜਾ ਕੇ ਵਾਦ ਵਾਦ ਕਰਦਾ ਬੰਦਾ ਕਿ ਮੈਂ ਜ਼ਿਆਦਾ ਧਰਮੀ ਹੈ, ਉਹ ਘੱਟ ਧਰਮੀ ਹੈ। ਜਾਣਾ ਤੇ ਕੁਝ ਗਿਆਨ ਲੈਣ ਲਈ, ਪਰ ਬੰਦਾ ਸਗੋਂ ਆਪਣਾ ਗਿਆਨ ਦੇਣ ਲਈ ਉੱਥੇ ਚਲਿਆ ਜਾਂਦਾ। ਸਾਹਿਬ ਜੀ ਕਹਿੰਦੇ ਧਰਮ ਗ੍ਰੰਥਾਂ ਨੂੰ ਪੜ੍ਹਦਿਆਂ ਮਨੁੱਖ ਦੇ ਅੰਦਰ ਹੰਕਾਰ ਆ ਜਾਂਦਾ, ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਇਹ ਗੱਲ ਯਾਦ ਰੱਖਿਓ ਕਿ ਜਿੰਨੀਆਂ ਹੰਕਾਰ ਦੀਆਂ ਗੱਲਾਂ ਨੇ, ਜਿੰਨੀਆਂ ਵਾਦ ਵਾਦ ਦੀਆਂ ਗੱਲਾਂ ਨੇ, ਜਿੰਨੀਆਂ ਹੋਰ ਵਿਕਾਰਾਂ ਦੀਆਂ ਗੱਲਾਂ ਨੇ, ਇਹ ਕੁਝ ਕਰਨ ਤੋਂ ਬਾਅਦ ਸਰਪਰ ਰੁਣਦੇ ਆ, ਰੁਣਿਆ ਰੁਣਿਆ ਅੰਦਰ ਸੁੰਦਰ ਰੋਣਾ। ਜਿਹੜਾ ਹੰਕਾਰ ਦੀ ਗੱਲ ਕਰੇਗਾ, ਜਿਹੜਾ ਵਾਦ ਵਾਦ ਦੀ ਗੱਲ ਕਰੇਗਾ, ਉਹਨੂੰ ਯਕੀਨਨ ਰੋਣਾ ਪਏਗਾ। ਮੋਹ ਵਾਦ ਅਹੰਕਾਰ ਸਰਪਰ ਰੁਣਿਆ, ਜਿਹੜਾ ਮੋਹ ਵਿੱਚ, ਜਿਹੜਾ ਵਾਦ ਵਾਦ ਵਿੱਚ, ਜਿਹੜਾ ਹੰਕਾਰ ਚ ਪੈ ਗਿਆ, ਉਹਨੂੰ ਯਕੀਨਨ ਰੋਣਾ ਪਏਗਾ। ਸੁੱਖ ਨਾ ਪਾਇਨ ਮੂਲ ਨਾਮ ਵਿਛੁੰਨੇ, ਜਿਹੜੇ ਨਾਮ ਨਾਲੋਂ ਵਿਛੜੇ ਹੋਏ ਨੇ, ਪ੍ਰਭੂ ਨਾਲੋਂ ਟੁੱਟੇ ਹੋਏ ਨੇ, ਉਹ ਕਦੀ ਸੁੱਖ ਨਹੀਂ ਮਾਣ ਸਕਦੇ। ਸੁੱਖ ਤਾਂ ਮਿਲਣਾ ਸੀ ਪਰਮਾਤਮਾ ਦੇ ਪਿਆਰ ਚ ਜੋੜ ਲਈ। ਧਰਮ ਗ੍ਰੰਥ ਪੜ੍ਹਨੇ ਸਨ ਪਰਮਾਤਮਾ ਦੇ ਪਿਆਰ ਵਿੱਚ ਜੋੜ ਲਈ। ਧਰਮ ਸਥਾਨਾਂ ਤੇ ਜਾਣਾ ਸੀ ਪਰਮਾਤਮਾ ਦੇ ਪਿਆਰ ਵਿੱਚ ਜੋੜਨ ਦੇ ਲਈ, ਪਰ ਪਰਮਾਤਮਾ ਦੇ ਪਿਆਰ ਚ ਬੰਦਾ ਜੁੜਿਆ ਹੀ ਨਾ, ਸਗੋਂ ਹੰਕਾਰ ਚ ਜੁੜ ਗਿਆ। ਸਾਹਿਬ ਜੀ ਕਹਿੰਦੇ ਅਜਿਹਾ ਬੰਦਾ ਜਿਹੜਾ ਕਦੀ ਸੁੱਖ ਨਹੀਂ ਪਾ ਸਕਦਾ। ਵਾਹਿਗੁਰੂ ਜੀ ਦੇ ਸਿਮਰਨ ਤੋਂ ਬਿਨਾਂ, ਪ੍ਰਭੂ ਦੀ ਜਾਤ ਤੋਂ ਬਿਨਾਂ ਸੁੱਖ ਨਹੀਂ ਮਿਲ ਸਕਦਾ। ਇਸ ਕਰਕੇ ਜਿਹੜੇ ਨਾਮ ਨਾਲੋਂ ਵਿਛੜੇ ਹੋਏ ਨੇ, ਟੁੱਟੇ ਹੋਏ ਨੇ, ਉਹ ਕਦੇ ਸੁੱਖ ਨਹੀਂ ਪਾ ਸਕਦੇ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਮਨੁੱਖ ਦਾ ਜਦੋਂ ਆਪਾਂ ਜੀਵਨ ਦੇਖਦੇ ਹਾਂ ਨਾ, ਮੇਰੀ ਮੇਰੀ ਦੇ ਚੱਕਰ ਜੀ ਪਿਆ। ਮੈਂ ਬੜਾ ਗਿਆਨਵਾਨ ਹਾਂ, ਜਾਂ ਮੇਰਾ ਧਰਮ ਵੱਡਾ ਹੈ, ਜਾਂ ਮੈਂ ਬੜਾ ਸਿਆਣਾ ਹੈ, ਅਨੇਕ ਤਰੀਕਿਆਂ ਦੇ ਨਾਲ ਆਪਣੀ ਮੈਂ ਮੇਰੀ ਨੂੰ ਮਨੁੱਖ ਸੰਭਾਲੀ ਬੈਠਾ, ਤੇ ਬੰਦਾ ਇਹਨਾਂ ਚ ਬੰਧਨਾਂ ਚ ਬਚਿਆ। ਦੇਖੋ ਮਨੁੱਖ ਨੂੰ ਮਾਨਸਿਕ ਬੰਧਨ ਪਏ ਹੋਏ। ਮੈਂ ਬੜਾ ਗਿਆਨਵਾਨ, ਇਹ ਵੀ ਤੇ ਇੱਕ ਬੰਧਨ ਹੀ ਹੈ। ਧਰਮ ਨਾਲ ਜੁੜਨਾ ਸੀ ਬੰਧਨਾਂ ਤੋਂ ਮੁਕਤ ਹੋਣ ਦੇ ਲਈ, ਸੁਤੰਤਰ। ਕੋਈ ਵਿਕਾਰ ਮਨੁੱਖ ਤੇ ਭਾਰੂ ਨਾ ਹੋ ਸਕੇ, ਕੋਈ ਜਿੰਦਾ, ਕੋਈ ਚੁਗਲੀ, ਕੋਈ ਉਸਤਤ ਮਨੁੱਖ ਨੂੰ ਪ੍ਰਭਾਵਿਤ ਨਾ ਕਰ ਸਕੇ। ਇੱਕ ਮੁਕਤ ਮਨੁੱਖ ਦੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਪਾਵਨ ਬਾਣੀ ਚ ਕੀਤੀ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁਖ ਸਨੇਹ ਅਰ ਪੈਲੀ ਜਾਗੈ, ਕੰਚਨ ਮਾਟੀ ਮੰਨੈ, ਨੈ ਨਿੰਦਿਆ ਨੈ ਉਸਤਤ ਜਾਗੇ, ਲੋਕ ਮੋਹ ਅਭਿਮਾਨਾ, ਹਰ ਸੋਗ ਤੇ ਰਹੇ ਨੇ ਆਰੋ, ਨਾਹੀ ਮਾਨ ਅਪਮਾਨ। ਸਤਿਗੁਰੂ ਜੀ ਕਹਿੰਦੇ ਜਿਹੜਾ ਹਰ ਸੋਗ ਤੋਂ ਮੁਕਤ ਹੈ, ਜਿਹਨੂੰ ਨਿੰਦਾ ਦੀ ਕੋਈ ਪਰਵਾਹ ਨਹੀਂ, ਜਿਹਨੂੰ ਪੁਸਤਕ ਦੀ ਕੋਈ ਭੁੱਖ ਨਹੀਂ ਹੈ, ਜਿਹਨੂੰ ਮਾਨ ਅਪਮਾਨ ਦਾ ਕੋਈ ਡਰ ਨਹੀਂ ਹੈ, ਜਿਹਨੂੰ ਸੁੱਖ ਦੀ ਕੋਈ ਲਾਲਸਾ ਨਹੀਂ, ਜਿਹਨੂੰ ਦੁੱਖ ਦੀ ਦੁੱਖ ਵੇਲੇ ਜੋ ਘਬਰਾਉਂਦਾ ਨਹੀਂ ਹੈ, ਹਰ ਵੇਲੇ ਜੋ ਪ੍ਰਭੂ ਦੇ ਪਿਆਰ ਜੁੜਿਆ ਰਹਿੰਦੇ, ਉਹ ਬੰਦਾ ਹੈ ਮੁਕਤ। ਜਿੱਥੇ ਧਰਮ ਦੀ ਦੁਨੀਆ ਜ਼ਿਆਦਾਤਰ ਮੈਂ ਮੇਰੀ ਦੇ ਚੱਕਰ 'ਚ ਬੰਦਾ ਪਿਆ ਹੋਇਆ, ਮੈਂ ਬੜਾ ਚੰਗਾ ਹਾਂ, ਮੈਂ ਬੜਾ ਸੇਵਾਦਾਰ ਹਾਂ, ਮੇਰਾ ਧਰਮ ਬੜਾ ਚੰਗਾ। ਦੇਖੋ ਧਾਰਮਿਕ ਲੋਕਾਂ ਦਾ ਤਾਂ ਪਿਆਰ ਹੀ ਬੜਾ ਹੋਣਾ ਚਾਹੀਦਾ। ਧਰਮ ਦੀ ਦੁਨੀਆ ਜਦੋਂ ਬੰਦਾ ਆ ਜਾਏ, ਇੱਥੇ ਤੇ ਪਿਆਰ ਹੋਣਾ ਚਾਹੀਦਾ। ਧਰਮ ਦਾ ਅਰਥ ਪਿਆਰ ਹੀ ਹੈ। ਧਰਮ ਦਾ ਅਰਥ ਹੈ ਦੂਜਿਆਂ ਲਈ ਜਿਉਣਾ, ਧਰਮ ਦਾ ਅਰਥ ਹੈ ਦੂਜਿਆਂ ਲਈ ਜਿਉਣਾ। ਜਦੋਂ ਬੰਦਾ ਧਰਮ ਦੀ ਦੁਨੀਆ 'ਚ ਦੁਨੀਆ ਵਾਰ ਦਿੰਦਾ, ਆਪਣੇ ਲਈ ਜਿਉਣ ਲੱਗਦਾ, ਸਵਾਰਥ ਵਿੱਚ ਆ ਜਾਂਦਾ, ਹੰਕਾਰ 'ਚ ਆ ਜਾਂਦਾ, ਉਦੋਂ ਕੱਲ ਕਲੇਸ਼ ਸ਼ੁਰੂ ਹੋ ਜਾਂਦਾ। ਧਾਰਮਿਕ ਜਗਤ ਅੰਦਰ ਕੱਲ ਕਲੇਸ਼ ਦਾ ਕਾਰਨ ਹੀ ਕੇਵਲ ਤਾਂ ਕੇਵਲ ਮੈਂ ਮੇਰੀ ਹੈ, ਹੋਰ ਕੁਝ ਨਹੀਂ ਹੈ। ਮੈਂ ਬੜਾ ਚੰਗਾ ਹਾਂ, ਇੱਥੇ ਮੈਂ ਹੀ ਰਹਿ ਸਕਦਾ। ਕਿਸੇ ਵੀ ਤੁਸੀਂ ਦੁਨੀਆ ਦੇ ਮਜ਼ਹਬ ਵਿੱਚ ਚਲੇ ਜਾਓ, ਕਿਸੇ ਵੀ ਦੁਨੀਆ ਦੇ ਖਿੱਤੇ ਵਿੱਚ ਚਲੇ ਜਾਓ, ਕਿਸੇ ਵੀ ਸਮਾਜ ਵਿੱਚ ਚਲੇ ਜਾਓ, ਧਰਮ ਦੀ ਦੁਨੀਆ 'ਚ ਇਹੋ ਜਿਹੇ ਸਵਾਰਥੀ ਲੋਕਾਂ ਨੇ ਦਰਅਸਲ ਧਰਮ ਦੀ ਦੁਨੀਆ ਨੂੰ ਗੰਧਲੀਆਂ ਕਰ ਦਿੱਤਾ। ਆਪਸ ਵਿੱਚ ਈਰਖਾ, ਵਹਿ, ਵਿਰੋਧ, ਲੜਾਈ, ਝਗੜੇ, ਇਹ ਸਿਰਫ ਮੈਂ ਮੇਰੀ ਤੋਂ ਪੈਦਾ ਹੋਇਆ। ਜਿੱਥੇ ਪਕੜ ਹੁੰਦੀ ਹੈ, ਜਿੱਥੇ ਮੈਂ ਹੀ ਰਵਾਂ, ਉਹ ਕੋਈ ਰਹੇ ਨਾ। ਧਰਮ ਮਨੁੱਖ ਨੂੰ ਸ਼ਾਂਤੀ ਦੇਣ ਦੇ ਲਈ ਸੀ, ਮਨੁੱਖ ਦੇ ਅੰਦਰ ਪਿਆਰ ਪੈਦਾ ਕਰਨ ਦੇ ਲਈ ਸੀ। ਜਿਵੇਂ ਕੋਈ ਪਸ਼ੂ ਛੱਪੜ 'ਚ ਵੜ ਜਾਏ ਨਾ, ਜਾਂ ਸਰੋਵਰ 'ਚ ਵੜ ਜਾਏ, ਉਹ ਸਰੋਵਰ ਦੇ ਪਾਣੀ ਨੂੰ ਗੰਧਲੀਆਂ ਕਰ ਦਿੰਦੇ। ਪਸ਼ੂ ਬਿਰਤੀ ਵਾਲੇ ਲੋਕਾਂ ਨੇ ਧਰਮ ਦੀ ਦੁਨੀਆ ਨੂੰ ਵੀ ਗੰਧਲੀਆਂ ਕਰ ਦਿੱਤੇ, ਇੱਥੇ ਵੀ ਝਗੜੇ ਪੈਦਾ ਕਰ ਦਿੱਤੇ।
ਇਹ ਨਹੀਂ ਕਿ ਇੱਕ ਮਜ਼ਹਬ ਦੇ ਦੂਜੇ ਮਜ਼ਹਬ ਨਾਲ ਝਗੜੇ ਨੇ, ਇੱਕ ਹੀ ਮਜ਼ਹਬ ਦੇ ਅੰਦਰ ਧੜਿਆਂ ਦੇ ਝਗੜੇ ਨੇ, ਇੱਕ ਧੜੇ ਅੰਦਰ ਹੋਰ ਧੜਿਆਂ ਦੇ ਝਗੜੇ ਨੇ।